ਤੈਨੂੰ ਮੇਰੇ ਨਾਲ ਬਹੁਤ ਬਹੁਤ ਠੀਕ ਆ ਤੇ ਨਾਨਕ ਦਰਬਾਰ ਇਹ ਤੇ ਆਹ ਜਿਹੜਾ ਕਹਿ ਦਈਏ ਕਲਿਆਣਾ ਚੌਂਕ ਆ ਇਹ ਰੈਡੀ ਇੱਧਰੋਂ ਫਰਾਈ ਤੀਜੀ ਮਿਨਟ ਬਣੀ ਜਾਂਦੇ ਲਓ ਵੀ ਬਾਬਿਓ ਅੱਜ ਆਪਾਂ ਦੀ ਛੁੱਟੀ ਸੀ ਅਤੇ ਆਪਾਂ ਹੁਣ ਜਾ ਰਹੇ ਹਾਂ ਵਾਲ ਡਾਊਨ ਥੋੜ੍ਹੀ ਸੈਟਿੰਗ ਕਰਵਾਉਣੀਆਂ ਅਤੇ ਜਾਣਾ ਵੀ ਆਪਾਂ ਆਪਣੇ ਭਰਾ ਕੋਲ ਹੀ ਆ ਆਪਣੀ ਗਲੀ ਦਾ ਦੀਪਾ ਉਹਨੇ ਆਪਣਾ ਨਵਾਂ ਸਲੂਨ ਖੋਲ੍ਹਿਆ ਕਿੰਗ ਸਟਰੀਟ 'ਤੇ ਨੇੜੇ ਗੁਰਦੁਆਰਾ ਕਲਿਆਣਾ ਚੌਂਕ ਮੈਂ ਕਾਫੀ ਟਾਈਮ ਤੋਂ ਕਰਦਾ ਸੀ ਵੇਟ ਵਿੱਚ ਚੱਲਦੇ ਹਾਂ ਫਾਈਨਲੀ ਟਾਈਮ ਮਿਲ ਗਿਆ ਕਟਿੰਗ ਕਰਾਉਣਾ ਬਸ ਸੈਟਿੰਗ ਕਰਾਉਣੀ ਆ ਅਤੇ ਮਾੜੀ ਮੋਟੀ ਸੈਟਿੰਗ ਹੀ ਕਰਾਉਣੀ ਆ ਅਤੇ ਖੈਰ ਧੁੱਪ ਵੀ ਸਿਰੇ ਦੀ ਲੱਗੀ ਤਾਂ ਦਿਨ ਪੂਰਾ ਘੱਟਾ ਲੱਗਾ ਆਪਾਂ ਕਰਦੇ ਹਾਂ ਬੱਸ ਦੀ ਵੇਟ ਸਾਡੇ ਬੱਸ ਗਏ ਬੈਠ ਧੁੱਪ ਇੰਨੀ ਜ਼ਿਆਦਾ ਕੱਢੀ ਆ ਸੂਈਆਂ ਚੱਲਦੀਆਂ ਧੁੱਪੇ ਖੜ੍ਹਦੇ ਹਾਂ ਇਹ ਗੁਰਦੁਆਰਾ ਸਾਹਿਬ ਸਿੰਘ ਸਭਾ ਇਹ ਨਾਲ ਹੀ ਰੇਲਵੇ ਸਟੇਸ਼ਨ ਆ ਸਾਊਥ ਹਾਲ ਕਿੰਗ ਸਟਰੀਟ ਸਟਾਰਟ ਇੱਥੋਂ ਦਾ ਪੰਜਾਬ ਵਾਲੀ ਫੀਲਿੰਗ ਆਉਂਦੀ ਪੂਰੀ ਸਾਊਥ ਹਾਲ ਦੇ ਵਿੱਚ ਅਤੇ ਇਸ ਰੂਟ 'ਤੇ ਜਿਹੜਾ ਗੁਰਦੁਆਰਾ ਸਾਹਿਬ ਵੱਡਾ ਸਿੰਘ ਸਭਾ ਆਹ ਵੇਖੋ ਗੁਰਦੁਆਰਾ ਸਾਹਿਬ ਇੱਕ ਹੋਰ ਗਾਂ ਗੁਰਦੁਆਰਾ ਸਾਹਿਬ ਆ ਉਹ ਵੱਜਦਾ ਕੱਲਿਆਂ ਵਾਲਾ ਚੌਂਕੜਾ ਗੁਰਦੁਆਰਾ ਸਾਹਿਬ ਹੁਣ ਆਪਾਂ ਸਟੋਪ ਦੇ ਉੱਤਰਨਾ ਆਹ ਗੁਰਦੁਆਰਾ ਸਾਹਿਬ ਆ ਆਪਾਂ ਹੁਣ ਪਹੁੰਚ ਚੁੱਕੇ ਹਾਂ ਕੱਲਿਆਂ ਵਾਲਾ ਚੌਂਕ ਕਿੰਗ ਸਟਰੀਟ 'ਤੇ ਇਹ ਕੱਲਿਆਂ ਵਾਲਾ ਚੌਂਕ ਹੋਇਆ ਜਿਸ ਕੋਈ ਜਿਹੜਾ ਕੋਈ ਦਿਹਾੜੀਦਾਰ ਬੰਦਾ ਜਿਹੜਾ ਮਾੜਾ ਬਿਨਾਂ ਪੇਪਰਾਂ ਤੋਂ ਉਹ ਇੱਥੇ ਆ ਕੇ ਖੜ੍ਹ ਜਾਂਦਾ ਅਤੇ ਇੱਥੇ ਜਿਹਨੂੰ ਕਿਸੇ ਨੂੰ ਲੋੜ ਆ ਦਿਹਾੜੀ ਦੀ ਉਹ ਇੱਥੋਂ ਲੈ ਜਾਂਦਾ ਚੌਂਕ ਆਹ ਜਿਵੇਂ ਬਈ ਖੜ੍ਹੇ ਆ ਇੱਦਾਂ ਜੇ ਲੋੜ ਆ ਲੈ ਜਾਂਦਾ ਦਿਹਾੜੀਦਾਰ ਉਹ ਸਭ ਆ ਗੁਰਦੁਆਰਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਇਹ ਅਤੇ ਆਹ ਜਿਹੜਾ ਕਹਿ ਦਈਏ ਕੱਲਿਆਣਾ ਚੌਂਕ ਆ ਇਹ ਇੱਥੇ ਖੜ੍ਹ ਹੁੰਦੇ ਆ ਬਾਬਿਓ ਆਪਾਂ ਪਹੁੰਚ ਚੁੱਕੇ ਹਾਂ ਲਓ ਵੀ ਬਾਬਿਓ ਆਪਣੇ ਭਰਾ ਦੀ ਸ਼ਾਪ ਆ ਕਟਿੰਗ ਦੀ ਅਤੇ ਅੱਜ ਆਪਾਂ ਆਏ ਹਾਂ ਅਤੇ ਦੀਪਾ ਭਰਾ ਤੈਨੂੰ ਮੇਰੇ ਨਾਲ ਬਹੁਤ ਬਹੁਤ ਠੀਕ ਹੈ ਅਤੇ ਤੈਨੂੰ ਬਹੁਤ ਬਹੁਤ ਤੈਨੂੰ ਵਧਾਈਆਂ ਹੈ ਦੁਕਾਨ ਦੀਆਂ ਇਹ ਲੋਕੇਸ਼ਨ ਕਿੱਥੇ ਦੱਸ ਪਹਿਲਾਂ ਮੈਨੂੰ ਇਹ ਆਪਣੇ ਸਾਊਥ ਹਾਲ ਕਿੱਥੇ ਸਾਊਥ ਹਾਲ ਸਾਊਥ ਹਾਲ ਹਾਂ ਨੇੜੇ ਕਿੰਗ ਸਟਰੀਟ ਹੈ ਨਾ ਕੱਲਿਆਣਾ ਚੌਂਕ ਹਾਂ ਕੱਲਿਆਣਾ ਚੌਂਕ ਤੇ ਆਪਣੇ ਭਰਾ ਨੇ ਬਈ ਦੁਕਾਨ ਕੀਤੀ ਕਟਿੰਗ ਦੀ ਤੇ ਜ਼ਰੂਰ ਤੁਸੀਂ ਆਇਓ ਨਾ ਸਭ ਪਰਿਵਾਰ ਠੀਕ ਹੈ ਆ ਭਰਾ ਆਪਣਾ ਨਾਲ ਤੇ ਆਪਣੇ ਭਰਾ ਦੀ ਦੁਕਾਨ ਹੈ ਬਈ ਕਟਿੰਗ ਦੀ ਤੇ ਜ਼ਰੂਰ ਆਇਓ ਇੱਥੇ ਇੱਕ ਵਾਰੀ ਮੌਕਾ ਦਿਓ ਤੇ ਤੁਹਾਨੂੰ ਆਪਾਂ ਡਰੈਸ ਦੇ ਦਾਂਗੇ ਤੇ ਹੁਣ ਆਪਾਂ ਕਰੀਏ ਕਟਿੰਗ ਆ ਜਾਓ ਭਰਾ ਭਾਵੇਂ ਉਹ ਭਰਾ ਕਹਿੰਦਾ ਵਿੱਚ ਪਹਿਲਾਂ ਤੈਨੂੰ ਪਿਉਣੀ ਚਾਹ ਅਸੀਂ ਪਿੰਡਾਂ ਵਾਲੀ ਚਾਹ ਦੀ ਫੀਲਿੰਗ ਆ ਗਈ ਓਏ ਨਹੀਂ ਸ਼ੌਪ ਤਾਂ ਵਧੀਆ ਬਣ ਗਈ ਨਾ ਖੈਰ ਨਹੀਂ ਨਹੀਂ ਵਧੀਆ ਹੋ ਜਾਣਾ ਕੰਮ ਕੋਈ ਦਿੱਕਤ ਨਹੀਂ ਨਹੀਂ ਕੰਮ ਤਾਂ ਕੋਈ ਦਿੱਕਤ ਨਹੀਂ ਵਧੀਆ ਹੋ ਜਾਣਾ ਬਾਬੇ ਦੀ ਮਿਹਰ ਨਾਲ ਹਾਂ ਉਹ ਅਸੀਂ ਭਰਾ ਨੂੰ ਮਿਲੇ ਹਾਂ 2 ਸਾਲ ਬਾਅਦ ਅਸੀਂ ਦੋ ਪਹਿਲਾਂ ਅਸੀਂ ਮਿਲੇ ਸੀ ਇੰਡੀਆ ਜਦੋਂ ਇਹਨੇ ਜਾਣਾ ਸੀਗਾ ਉਦੋਂ ਬਾਅਦ ਅਸੀਂ ਮਿਲੇ ਹਾਂ 2 ਸਾਲ ਬਾਅਦ ਉਹ ਵੀ ਲੰਡਨ ਦੇ ਵਿੱਚ ਤੇ ਆਪਾਂ ਨੂੰ ਤਾਂ ਬੜੀ ਜ਼ਿਆਦਾ ਖੁਸ਼ੀ ਹੋਈ ਭਰਾ ਨੇ ਆਪਦੀ ਸ਼ੌਪ ਕੀਤੀ ਆ ਸਾਊਥ ਹਾਲ 'ਚ ਨੇੜੇ ਕਿੰਗ ਸਟਰੀਟ ਹੈ ਨਾ ਰੀਟਾ ਗਲੀ ਦੇ ਨਾਲ ਰੀਟਾ ਹਾਂ ਰੀਟਾ ਖਰੀਦਰ ਨਾ ਆਹ ਕਿਹੜੀ ਸ਼ੌਪ ਹੈ ਜਿਹੜੀ ਨਾਲ ਦੀ ਮੇਨ ਬਜਟ ਸੁਪਰ ਸਟੋਰ ਤੇ ਰੀਟਾ ਬਜਟ ਸੁਪਰ ਸਟੋਰ ਇਹ ਕਾਫੀ ਕੰਮ ਹੈ ਦਾ ਬਾਬੇ ਇਹਦਾ ਜਿੱਦਾਂ ਕੁਆਲਿਟੀ ਫੂਡ ਦਾ ਕੰਮ ਨਹੀਂਗਾ
ਉਵੇਂ ਕੰਮ ਇਹਦਾ ਬੜੀ ਗਾਕੀ ਦੀ ਵੀ ਤੇ ਹੁਣ ਆਇਆ ਭਰਾ ਕਹਿੰਦਾ ਵੀ ਪਹਿਲਾਂ ਤੈਨੂੰ ਪਿਉਣੀ ਚਾਹ ਕਿਉਂ ਇਹ ਥੋੜਾ ਬਿਜੀ ਸੀ ਮੈਂ ਚਾਹ ਪੀਣੀ ਫਟਾਫਟ ਤੇ ਉਹਨੇ ਪੀਣੀ ਚਾਹ ਕਰਾਉਣੇ ਕਟੀ ਆ ਗੁਰਦੁਆਰਾ ਸਿੰਘ ਸਭਾ ਲਿੰਕ ਸਟਰੀਟ ਜਿਹੜਾ ਵੱਡਾ ਗੁਰਦੁਆਰਾ ਤੇ ਉਹ ਸਾਹਮਣੇ ਮੰਦਿਰ ਆਪਣਾ ਪਿੰਡ ਬਾਬਿਓ ਨਹਾ ਧੋ ਕੇ ਰੈਡੀ ਹੋ ਕੇ ਕਟਿੰਗ ਕਰਾਉਣ ਤੋਂ ਬਾਅਦ ਪਲੈਨ ਬਣਿਆ ਹੋਮਮੇਡ ਮਨਚੂਰੀਅਨ ਬਣਾਉਣ ਦਾ ਅਤੇ ਅੱਜ ਮੈਂ ਫਸਟ ਟਾਈਮ ਸਾਊਥ ਘਰ ਦੇ ਵਿੱਚ ਮੈਂ ਮਨਚੂਰੀਅਨ ਬਣਾਉਣ ਜਾ ਰਿਹਾ ਅਤੇ ਜਿਹੜਾ ਮਿਕਸਚਰ ਮੇਰਾ ਸਾਰਾ ਰੈਡੀ ਹੈ ਬਸ ਆਪਾਂ ਆਟਾ ਰੋਟ 'ਤੇ ਮੈਦਾ ਪਾਉਣਾ ਮੁੜ ਕੇ ਆਪਾਂ ਫਰਾਈ ਕਰਨੇ ਆ ਤੁਸੀਂ ਆਪਣੇ ਮਿਕਸਚਰ ਦੇਖੋ ਬੰਦ ਗੋਭੀ ਇੱਕ ਫੁੱਲ ਪਾਇਆ ਅਤੇ ਥੋੜ੍ਹੇ ਜਿਹੇ ਮਟਰ ਪਾਏ ਆ ਅਤੇ ਪਿਆਜ਼ ਅਤੇ ਲੂਣ ਮਿਰਚ ਮਸਾਲਾ ਜਿਹੜਾ ਆਪਣਾ ਹੁੰਦਾ ਮਸਾਲਾ ਉਹ ਰੈਡੀ ਆ ਅਤੇ ਹੁਣ ਆਪਾਂ ਇਹਨੂੰ ਮਿਕਸਚਰ ਕਰਦੇ ਹਾਂ ਬਾਬੇ ਮਿਕਸਚਰ ਆਪਣਾ ਪ੍ਰੋਪਰਲੀ ਰੈਡੀ ਆ ਅਤੇ ਇੱਕ ਆਪਾਂ ਡੈਮੋ ਕਰ ਰਹੇ ਹਾਂ ਅਤੇ ਪਿਆਜ਼ ਵੀ ਰਹੇ ਡੈਮੋ ਪਤਾ ਕਰ ਰਹੇ ਵੀ ਇਹ ਖਾ ਕੇ ਦੇਖਾਂਗੇ ਅਤੇ ਇਹਦਾ ਟੇਸਟ ਜਿਹੜਾ ਕਿੱਦਾਂ ਦਾ ਆਪਾਂ ਨੂੰ ਵੀ ਲੂਣ ਮਿਰਚ ਘੱਟ ਜਾਂ ਵੱਧ ਆ ਇਸ ਕਰਕੇ ਜੇ ਤਾਂ ਵਧੀਆ ਹੋਇਆ ਪਰਫੈਕਟ ਫਿਰ ਤਾਂ ਡਨ ਆ ਜੇ ਮਾੜੀ ਮਾੜੀ ਕਮੀ ਹੋਈ ਤਾਂ ਇਹਨੂੰ ਲੂਣ ਮਿਰਚ ਪਾ ਕੇ ਅਗੇਨ ਫਰਾਈ ਉਹ ਹੁਣੇ ਮੌਸਮ ਬਾਹਰ ਆ ਧੁੱਪ ਬਾਬੇ ਸਿਰੇ ਦੀ ਲੱਗੀ ਕੜਾਕੇ ਦੀ ਜਿਵੇਂ ਆ ਜਿਵੇਂ ਕੋਈ ਸੂਈਆਂ ਮਾਰਦਾ ਹੁੰਦਾ ਉਹ ਧੁੱਪ ਜੇ ਆਪਾਂ ਧੁੱਪੇ ਖੜ ਗਏ 10-15 ਮਿੰਟ ਤਾਂ ਮਿਕਸਚਰ ਰੈਡੀ ਇੱਧਰੋਂ ਫਰਾਈ ਤੀਜੀ ਮਿੰਟ ਬਣੀ ਜਾਂਦੇ ਆ ਪਲੈਨ ਸੀ ਯਾਰ ਮਨਚੂਰੀਅਨ ਖਾਈਏ ਫਿਰ ਫਾਈਨਲੀ ਆਪਾਂ ਘਰ ਬਣਾਏ ਆ ਕਿਉਂ ਇੱਥੇ ਬਾਜ਼ਾਰੀ ਖਾਈਏ ਪਰ ਉਹ ਸਵਾਦ ਜਾਣੀ ਆਉਂਦਾ ਜਿਹੜਾ ਇੰਡੀਆ ਸਵਾਦ ਆਉਂਦਾ ਮਨਚੂਰੀਅਨ ਖਾਣ ਦਾ ਉਹ ਤਾਂ ਅਲੱਗ ਹੀ ਟੇਸਟੀ ਆ ਅਤੇ ਪਰ ਆਪਾਂ ਟਰਾਈ ਕਰ ਰਹੇ ਹਾਂ ਘਰ ਵੀ ਉੱਦਾਂ ਟੇਸਟ ਮਿਲ ਜਾਵੇ ਪਰ ਆਪਣੇ ਤੁਹਾਡਾ ਟੇਸਟ ਲੱਗਦਾ ਵੀ ਸ਼ਾਇਦ ਨਹੀਂ ਮਿਲਣਾ ਮਸਾਲੇ ਜਿੱਦਾਂ ਸੌਸਾ ਵਗੈਰਾ ਆਪਾਂ ਘੱਟ ਯੂਜ਼ ਕਰਨੀ ਉਹ ਵੱਧ ਕਰਦੇ ਆ ਬਾਕੀ ਫਿਰ ਵੀ ਟਰਾਈ ਕਰਦਾ ਚਲੋ ਵਧੀਆ ਬਣ ਜਾਣ ਮਨਚੂਰੀਅਨ ਅਤੇ ਬਣਾਉਣਾ ਵੀ ਆਪਾਂ ਸਾਰਿਆਂ ਵਾਸਤੇ ਜਿੰਨੇ ਆਪਣੇ ਪਰਿਵਾਰ ਦੇ ਮੈਂਬਰ ਆ ਛੇ ਕੁ ਜਾਣੇ ਜਿਹੜੇ ਹੈਗੇ ਆ ਫਾਈਨਲੀ ਬਾਬਿਓ ਜਿਹੜੇ ਮਨਚੂਰੀਅਨ ਆਪਣੇ ਰੈਡੀ ਹੋ ਗਏ ਖਾਣੇ ਬਣੇ ਵੀ ਬਹੁਤ ਜ਼ਿਆਦਾ ਟੇਸਟੀ ਹੈ ਪਰ ਥੋੜ੍ਹੀ ਜਿਹੀ ਮੈਂ ਤਰੀ ਘੱਟ ਬਣਾਈ ਸੀ ਦੇਖ ਲਈ ਥੋੜ੍ਹੀ ਗ੍ਰੇਵੀ ਘੱਟ ਬਣਾਈ ਸੀਗੀ ਅਤੇ ਜਿਹੜੀ ਖੁਸ਼ਬੂ ਆ ਸੱਚੀ ਬਹੁਤ ਵਧੀਆ ਆਉਂਦੀ ਹੈ ਅਤੇ ਮੈਂ ਟੇਸਟ ਕੀਤੇ ਆ ਬਹੁਤ ਘੈਂਟ ਲੱਗੇ ਆ ਅਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ ਬਾਏ ਬਾਏ ਧੁੱਪ ਤਾਂ ਬਾਹਲੀ ਸਿਰੇ ਦੀ ਆ ਬਾਬੇ ਬਾਹਲੀ ਜ਼ਿਆਦਾ ਗਰਮੀ ਵੀ ਆ ਧੁੱਪੇ ਖੜ੍ਹਾ ਨਹੀਂ ਜਾਂਦਾ ਬਾਹਰ ਇੱਡੀ ਵਾਲਾ ਹਾਲ ਆ ਪੂਰਾ ਜੀ ਤਾਂ